ਬਿਸਮਿਲ੍ਲਾਹਿਰਰਹਿਮਾਨਿਰਰਹੀਮ। अस्सलामु अलैकुम। जी आया ਨੂੰ ਰੈਕਸ ਕਿਚਨ ਵਿੱਚ ਸਾਰੇ ਦੋਸਤਾਂ ਨੂੰ ਖੁਸ਼ ਆਮਦੀਦ। ਰੈਕਸ ਕਿਚਨ ਵਿੱਚ ਅੱਜ ਬਣੇਗੀ 버ਗਰ ਸਾਸ। ਇਹਨੂੰ ਬਣਾਉਣਾ ਬੜਾ ਆਸਾਨ ਹੈ। 버ਗਰ ਦੇ ਮਜ਼ੇ ਨੂੰ ਦੁੱਗਣਾ ਕਰ ਦਿੰਦੀ ਹੈ ਤੇ ਇਸ ਤੋਂ ਬਗੈਰ 버ਗਰ ਦਾ ਕੋਈ ਮਜ਼ਾ ਨਹੀਂ ਹੁੰਦਾ। ਤੇ ਆਓ ਮੈਂ ਤੁਹਾਨੂੰ ਦੱਸਾਂ ਕਿ 버ਗਰ ਸਾਸ ਘਰ ਵਿੱਚ ਕਿਸ ਤਰ੍ਹਾਂ ਬਣਾ ਸਕਦੇ ਹਾਂ। ਸਭ ਤੋਂ ਪਹਿਲੇ ਅਸੀਂ ਇੱਕ ਪੇਸਟ ਬਣਾਵਾਂਗੇ। ਅਦਰਕ, ਲਸਣ ਤੇ ਥੋੜ੍ਹਾ ਜਿਹਾ ਪਿਆਜ਼। ਇਹਨਾਂ ਤਿੰਨਾਂ ਚੀਜ਼ਾਂ ਦਾ ਅਸੀਂ ਇੱਕ ਜਗ੍ਹਾ 'ਤੇ ਪੇਸਟ ਬਣਾ ਲਾਂਗੇ। ਪੇਸਟ ਸਾਡਾ ਬਣ ਕੇ ਤਿਆਰ ਹੋ ਗਿਆ। ਹੁਣ ਅਸੀਂ ਅਲੱਗ ਇੱਕ ਬਾਉਲ ਲੈਂਦੇ ਹਾਂ। ਬਾਉਲ ਵਿੱਚ 3-4 ਚਮਚ ਮੈਯੋਨੀਜ਼ ਪਾ ਲਓ। ਤੇ 3-4 ਚਮਚ ਹੀ ਕੈਚਅਪ ਦੇ ਪਾ ਲਓ। ਤੇ 1 ਚਮਚ ਜਿਹੜਾ ਅਸੀਂ ਪੇਸਟ ਬਣਾਇਆ ਸੀ ਉਹਦਾ ਪਾ ਲਓ। ਇਸ ਦੇ ਨਾਲ 1 ਚਮਚ ਲੈਮਨ ਜੂਸ ਦਾ ਤੇ ਅੱਧੀ ਚਮਚ ਸੁਰਖ ਮਿਰਚ, ਅੱਧੀ ਚਮਚ ਚੀਨੀ ਦੀ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਇੱਕ ਜਗ੍ਹਾ 'ਤੇ ਅੱਛੀ ਤਰ੍ਹਾਂ ਮਿਕਸ ਕਰ ਲਓ। ਸਾਡਾ 버ਗਰ ਸਾਸ ਬਿਲਕੁਲ ਤਿਆਰ ਹੋ ਗਿਆ। ਦੇਖੋ ਕਿੰਨਾ ਆਸਾਨ ਹੈ। ਤੁਸੀਂ ਇਹਨੂੰ ਜ਼ਰੂਰ ਘਰ 'ਚ ਬਣਾ ਕੇ ਰੱਖੋ ਤੇ 버ਗਰ ਵੀ ਟਰਾਈ ਕਰੋ ਤੇ ਨਾਲੇ 버ਗਰ ਸਾਸ ਵੀ ਇਸਤੇਮਾਲ ਕਰੋ। ਬਹੁਤ ਸ਼ੁਕਰੀਆ। अस्सलाम वालेकुम।